ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਪਰ 6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਇਹ ਡਿਜ਼ਾਈਨ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਬੁਣੋ, ਚਾਹੇ ਬਿਨਾਂ ਬੁਣਿਆ ਉਤਾਰੋ, ਇਹ ਤੁਹਾਡੀ ਆਪਣੀ ਮਰਜ਼ੀ ਆ, ਪਰ ਮੈਂ ਇਸ ਨੂੰ ਉਲਟਾ ਬੁਣੂੰਗੀ। ਧਾਗਾ ਦੂਸਰੀ ਸਾਈਡ, ਲਾਸਟ ਕੁੰਡੇ ਨੂੰ ਛੱਡ ਕੇ ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਲਾਸਟ ਦਾ ਕੁੰਡਾ ਉਲਟਾ ਬਣਾਂਗੇ। ਦੂਸਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਸਾਰੀ ਸਿਲਾਈ ਪਹਿਲੀ ਸਿਲਾਈ ਨਾਲ ਬੁਣਾਂਗੇ ਸਿੱਧੀ ਇੱਕ, ਲਾਸਟ ਦਾ ਕੁੰਡਾ ਉਲਟਾ। ਚੌਥੀ ਸਿਲਾਈ ਉਲਟੀ ਸਾਈਡ, 2 ਕੁੰਡੇ ਉਲਟੇ, 5 ਕੁੰਡੇ 1 2 3 4 5, 5 ਕੁੰਡਿਆਂ ਨੂੰ ਇਕੱਠਾ ਬੁਣਾਂਗੇ ਤੇ 5 ਕੁੰਡੇ ਬਣਾਵਾਂਗੇ। ਇੱਕ ਥੋੜਾ ਲੂਜ਼ ਰੱਖਾਂਗੇ, ਦੂਸਰਾ ਵਲ ਪਾਵਾਂਗੇ, ਤੀਸਰਾ ਉਲਟਾ ਕੁੰਡਾ ਬੁਣਾਂਗੇ, ਚੌਥਾ ਵਲ ਪਾਵਾਂਗੇ, ਪੰਜਵਾਂ ਉਲਟਾ ਕੁੰਡਾ ਬੁਣਾਂਗੇ। 5 ਕੁੰਡਿਆਂ ਤੋਂ ਆਪਣੇ 5 ਕੁੰਡੇ ਬਣਾ ਲਏ। ਇੱਕ ਕੁੰਡਾ ਉਲਟਾ, ਅੱਗੇ ਫਿਰ ਇਹ 5 ਕੁੰਡੇ ਲਵਾਂਗੇ, 3 4 5, 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ। 1 2 3 4 5, ਇੱਕ ਕੁੰਡਾ ਉਲਟਾ, 5 ਕੁੰਡੇ ਲਵਾਂਗੇ, 1 2 3 4 5, 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ। 1 2 3 4 5, ਇੱਕ ਕੁੰਡਾ ਉਲਟਾ, ਅੱਗੇ 5 ਕੁੰਡੇ ਲਵਾਂਗੇ, 2 3 4 5, 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ। 1 2 3 4 5, ਲਾਸਟ ਦੇ 2 ਕੁੰਡੇ ਉਲਟੇ ਬੁਣਾਂਗੇ। ਚੌਥੀ ਸਿਲਾਈ ਆਪਣੀ ਕੰਪਲੀਟ ਹੋ ਗਈ। ਪੰਜਵੀਂ ਸਿਲਾਈ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ, ਜਿਹੜੇ 5 ਕੁੰਡਿਆਂ ਤੋਂ ਆਪਣੇ 5 ਕੁੰਡੇ ਬਣਾਏ ਤੇ ਇਹਨਾਂ ਨੂੰ 5 ਨੂੰ ਉਲਟਾ ਬੁਣਾਂਗੇ। 1 2 3 4 5, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, 5 ਕੁੰਡੇ ਉਲਟੇ, 1 2 3 4 5, ਧਾਗਾ ਦੂਸਰੀ ਸਾਈਡ, ਇੱਕ ਕੁੰਡਾ
ਸਿੱਧਾ ਧਾਗਾ ਆਪਣੀ ਸਾਈਡ 5 ਕੁੰਡੇ ਉਲਟੇ 1 2 3 4 5 ਧਾਗਾ ਦੂਸਰੀ ਸਾਈਡ 1 ਕੁੰਡਾ ਸਿੱਧਾ ਧਾਗਾ ਆਪਣੀ ਸਾਈਡ 5 ਕੁੰਡੇ ਉਲਟੇ 1 2 3 4 5 ਧਾਗਾ ਦੂਸਰੀ ਸਾਈਡ 1 ਕੁੰਡਾ ਸਿੱਧਾ ਤੇ ਲਾਸਟ ਦਾ ਕੁੰਡਾ ਉਲਟਾ। ਸੇਮੀ ਸਿਲਾਈ ਉਲਟੀ ਸਾਈਡ ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹ 6 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।